Okay, let me put the light on here. Sangat ji. Okay, you can't see me, but this down here on the khayal. ਖੈਮਾ ਅਸੀਂ ਰਾਤ ਦੇਖਦੇ ਆ ਇੱਥੋਂ ਟਰਕੀ ਵਿੱਚੋਂ ਤੁਸੀਂ ਦੇਖਦੇ ਪਏ ਇੱਥੇ ਅਸੀਂ ਕੰਬਲ ਦੇ ਰਹੇ ਹਾਂ ਇਸ ਵੇਲੇ ਦੇਖੋ ਆ ਦੇਖੋ ਕੰਬਲ ਦੇ ਰਹੇ ਲੋਕਾਂ ਨੂੰ ਇੱਥੇ ਠੰਡ ਬਹੁਤ ਹੈ ਅਸੀਂ ਇੱਕ ਡਿਫਰੈਂਟ ਹੋਰ ਸ਼ਹਿਰ ਤੇ ਆਏ ਹਾਂ ਜਿੱਥੇ ਮੇਰੇ ਖਿਆਲ ਕੋਈ ਬਿਲਡਿੰਗ ਰਹਿ ਨਹੀਂ ਗਈ ਜਿੱਥੇ ਕੋਈ ਬਿਲਡਿੰਗ ਰਹਿ ਨਹੀਂ ਗਈ ਤੇ ਦੇਖੋ ਜਾ ਕੇ ਇੱਥੇ ਇੰਨੀ ਠੰਡ ਹੈ ਇੱਥੇ ਆ ਕੰਬਲ ਅਸੀਂ ਵਰਤਾ ਰਹੇ ਹਾਂ ਇਹ ਜਿੱਥੇ ਅਸੀਂ ਇਸ ਵੇਲੇ ਹੈਗੇ ਆ ਦੂਜੇ ਸ਼ਹਿਰ ਤੋਂ ਬਹੁਤ ਦੂਰ ਆ ਇੱਥੇ ਮੇਰੇ ਖਿਆਲ ਕੋਈ ਬਿਲਡਿੰਗ ਹੈ ਨਹੀਂ ਜਿਹੜੀ ਕੋਈ You got to bring your mum and dad. Tell them to you got to bring your mum and dad. No, guys, you're going to be dangerous. ਨਿਆਣੇ ਕਰਦੇ ਪਈ ਟਰੱਕ ਤੇ ਚੜਨਾ so okay good morning ਸਾਰਾ ਕੁਝ ਦਿਖਿਆ ਪਿਆ Helen, who's got the phone for the net? here You need to show ਮੈਂ ਤੁਹਾਨੂੰ ਦਿਖਾ ਦਈ ਆ ਕਿ ਕਿੱਥੇ ਦੇਖੋ ਕਿੰਨਾ ਡੈਮੇਜ ਹੋਇਆ Okay, so ਇੱਥੇ ਕੰਮਾਂ ਦੀ ਬਹੁਤ ਲੋੜ ਆ ਇੱਥੇ ਬਹੁਤ ਠੰਡ ਆ ਤੇ ਦੇਖੋ ਇੱਟਾਂ ਰਹਿ ਗਈਆਂ ਇੱਥੇ ਜਿਹੜਾ ਤੰਬੂ ਲੱਗੇ ਹੋ ਇਹ ਸੀਰੀਆ ਦੇ ਬੋਰਡਰ ਇੰਨਾ ਦੂਰ ਨਹੀਂਗਾ ਸਾਨੂੰ 3 ਘੰਟੇ ਲੱਗੇ ਇੱਥੇ ਹੁਣ ਅੱਜ ਅਸੀਂ ਕੰਬਲ ਲੈਣਾ ਤੇ ਕੱਲ ਨੂੰ ਇੱਥੇ ਲੰਗਰ ਵੀ ਸ਼ੁਰੂ ਹੋ ਜਾਣਾ ਉਹ ਵੀ ਜਿਵੇਂ without socks, without anything. They need milk, they need socks, they need hats, they need jackets. ਸਾਨੂੰ ਹੁਣੇ ਕਹਿੰਦੀ ਹੈ ਜਿਹੜੀ ਬੀਬੀ ਇੱਥੇ ਪਈ ਸਾਨੂੰ ਨਿਆਣੇ ਦੇ ਦੁੱਧ ਚਾਹੀਦਾ ਜਰਾਬਾਂ ਚਾਹੀਦੀਆਂ ਸਾਡਾ ਬਹੁਤ ਬੁਰਾ ਹਾਲ ਆ ਤਾਂ ਅਸੀਂ ਕੰਬਲ ਦਿੰਦੇ ਆ ਪਰ ਗੁਰੂ ਕਿਰਪਾ ਨਾਲ ਹੋਰ ਵੀ ਕੁਝ ਕਰਾਂਗੇ ਪਰ ਠੰਡ ਬਹੁਤ ਇੱਥੇ ਮੈਂ ਹੁਣ ਕਿਸੇ ਦੀ ਵੀ ਜੈਕਟ ਇੱਥੋਂ ਕਰਾਈਓ ਆ 2-3 ਕੋਟੀਆਂ ਪਾਈਆਂ ਤਾਂ ਵੀ ਠੰਡ ਤੇ ਰਾਤ ਨੂੰ ਇੱਥੇ ਥੱਲੇ ਸੌਂਦੇ ਬਾਹਰ ਦੇਖੋ ਬਾਹਰ ਸੌਂਦੇ ਆ ਅਸੀਂ ਕੰਬਲ ਇਹਨੂੰ ਮੇਰੇ ਖਿਆਲ 3 ਕੰਬਲ ਚਾਹੀਦੇ ਉੱਪਰ ਲੈਣ ਜੇ ਨੀਂਦ ਹੋਵੇ ਇੰਨੀ ਠੰਡ ਇੱਥੇ ਉਹਦਾ ਹੀ ਸੌਂ ਨਹੀਂ ਸਕਦੇ ਸਾਰੇ ਆ ਠੰਡੇ ਰਹੂਗੇ ਤੇ ਹੁਣ ਅਸੀਂ ਕੰਬਲ ਜਿੰਨੇ ਦੇ ਸਕਦੇ ਦੇਤੇ ਆ ਇੱਥੇ ਬਸ ਸਾਰਾ ਕੁਝ ਡਿੱਗਿਆ ਆ ਇਹੀ ਬੁਰਾ ਹਾਲ ਨਿਆਣਿਆਂ ਦਾ ਆ ਜਿਹੜਾ ਸ਼ਹਿਰ ਆ ਇੱਥੋਂ ਜਿੱਦਾਂ ਮੈਂ ਕਿਹਾ ਅੱਜ ਪਹਿਲੀ ਵਾਰ ਇੱਥੇ ਆਏ ਆ ਬਹੁਤ ਦੂਰ ਆ ਸਾਡੇ ਇੱਥੋਂ ਆਏ ਸਾਨੂੰ ਲੱਗਣੇ ਹੁਣ 3.5 ਘੰਟੇ ਪਿੱਛੇ ਜਾਣ ਨੂੰ ਰਾਤ ਨੂੰ ਹੁਣ ਇੱਥੇ ਮੇਰੇ ਖਿਆਲ 7-8 ਵੱਜ ਗਏ ਆ ਜੇ ਅਸੀਂ ਕੁਝ ਖਾਧਾ ਵੀ ਹੱਦ ਤੱਕ ਦੁਪਹਿਰ ਦਾ ਕੁਝ ਖਾਧਾ ਨਹੀਂਗਾ ਤੇ ਉਹ ਇੱਥੇ ਲੋਕਲ ਜਿਹੜੇ ਇੱਥੇ ਆਪ ਇੱਥੇ ਬਣਾਇਆ ਉੱਥੇ ਸਾਡੀਆਂ ਟੀਮਾਂ ਲੱਗੀਆਂ ਜਿਹੜੇ ਸੇਵਾਦਾਰ ਉਹਨਾਂ ਕੁਝ ਖਾ ਕੇ ਤੁਰਾਂਗੇ ਮੇਰੇ ਖਿਆਲ ਅੱਜ ਵੀ ਰਾਤ ਨੂੰ ਅਸੀਂ 1 ਵਜੇ ਪਹੁੰਚਾਂਗੇ ਕੱਲ੍ਹ ਵੀ ਅਸੀਂ 1 ਵਜੇ ਪਹੁੰਚ ਕੇ ਕੁਝ ਖਾਧਾ ਆਪਣੇ ਹੋਟਲ 'ਚ ਉਹ ਵੀ ਜਿਹੜੇ ਪਰੌਠੇ ਚਮਕੌਰ ਲੈ ਕੇ ਆਇਆ ਸੀਗਾ ਸੋ ਬਹੁਤ ਇੱਥੇ ਦੁੱਖ ਆ ਤੇ ਅਸੀਂ ਇਹੀ ਅਪੀਲ ਕਰਦੇ ਪਈ ਹੁਣ ਖਾਲਸਾ ਚੜ੍ਹਦੀ ਕਲਾ ਇੱਥੇ ਬਹੁਤ ਸਪੋਰਟ ਆ ਅਸੀਂ ਇੱਕ ਹੋਰ ਬਹੁਤ ਵਧੀਆ ਚੀਜ਼ ਆ ਸਾਨੂੰ ਇੱਥੇ ਪਛਾਣ ਲਿਆ ਕਿੰਨੀ ਸੇਵਾਦਾਰਾਂ ਨੇ Okay. عربي حتى يفهموا. أولاد 2 عازبين ما عندي زوجة بالسجن ما عندي 5 أولاد كلهم 2 عازبين. I have 5 kids. They're all smoked. And since the day that there was earthquake, we've been staying here under this tent. It's been very difficult. صرنا 4 أيام بالشارع ديركي ليمك ما عندنا شيء. She's saying that my kids I have 5 little kids just staying here. What help have they had so far? What help have they had so far? الواحد ساعدهم اليوم ਉਹ ਕਹਿੰਦੇ ਵੀ ਸਾਡੇ ਮੇਰੇ ਕੋਲ 5 ਬੱਚੇ ਆ ਜਦੋਂ ਅਸੀਂ ਪਿਛਲੇ ਹਫ਼ਤੇ ਭੁਚਾਲ ਆਇਆ ਤੇ ਅਸੀਂ ਤੰਬੂ ਥੱਲੇ ਰਹਿੰਦੇ ਆ ਬੱਚਿਆਂ ਨੂੰ ਦੁੱਧ ਚਾਹੀਦਾ ਖਾਣਾ ਚਾਹੀਦਾ ਕੰਬਲ ਤੁਸੀਂ ਦੇਤੇ ਅੱਜ ਠੀਕ ਆ ਪਰ ਸਾਨੂੰ ਬਹੁਤ ਲੋੜ ਆ ਸਾਡੀ ਮਦਦ ਕਰੋ ਬੱਚੇ ਵੀ ਥੈਂਕ ਗੋਡ ਜਦੋਂ ਅਸੀਂ ਕਹਿੰਦੇ ਕਿਉਂ ਕਰਦੀ ਖਾਲਸਾ ਜਿਹੜੇ ਕੰਮ ਬਾਹਰ ਕੋਈ ਬਾਹਰ ਨਹੀਂਗਾ ਸਾਰੀ ਦੁਨੀਆ ਆਪਣੀ ਆ ਦੇਖੋ ਕਿੰਨੇ ਦੁੱਖ ਇੱਥੇ ਅਸੀਂ ਦੂਜੇ ਪਾਸੇ ਤੁਰ ਪਈਏ Let's continue the discussion. So is she happy with the blanket? هاي البطانية راح تساعدكم.
بتمنى بحنا والبطانية راح تساعدنا بس البطانيات يعني دفينا الأولاد طلعوا داركين بالشارع ما She's saying, عندنا of course it will help, but still we need everything. We need blankets, we need money, because the kids are sick, they need to take them to the doctor. Bring a light on here. Is the light working? Yeah, so everything's needed here, basically. Everything. Well, I'm glad we get blankets. At least it'll be warmer. And we'll work with BCF to see what we can do. How we work together. Inshallah, بس اليوم بس ਜਦੋਂ ਮੈਂ ਕਹਿੰਦਾ ਸੀ ਨਾ ਵੀ ਸਾਨੂੰ ਇੱਥੇ ਬਹੁਤ ਜਥੇਬੰਦੀਆਂ ਨੇ ਪਛਾਣ ਲਿਆ ਇੱਥੇ ਵੀ ਖਾਲਸਾ ਤੁਸੀਂ ਜਾਣਦੇ ਤੁਹਾਨੂੰ ਅਸੀਂ ਜਾਣਦੇ ਹੁਣ ਅਸੀਂ ਇਕੱਠੇ ਕੰਮ ਕਰਦੇ ਜਥੇਬੰਦੀਆਂ ਨਾਲ ਉਹੀ ਮੈਂ ਕਹਿੰਦਾ ਜੇ ਦੁਨੀਆ ਥੋੜ੍ਹਾ ਕਦਮ ਚੱਕੋ ਦੁਨੀਆ ਤੁਹਾਨੂੰ ਜੁੜਦੀ ਆ ਹੁਣ ਕਿੰਨੇ ਸਾਰੇ ਜਥੇਬੰਦੀਆਂ ਇੱਥੇ ਜੁੜੀਆਂ ਇਰਾਕ ਤੋਂ ਆ ਕੇ ਉਹ ਬੜੇ ਖੁਸ਼ ਹੁੰਦੇ ਪਈ ਪਹਿਲਾਂ ਮੈਨੂੰ ਮਿਲੇ ਸੀਗੇ ਉੱਥੇ ਹੁਣ ਇੱਥੇ ਮਿਲੇ ਉਹ ਨਾਲ ਅਸੀਂ ਕੰਮ ਕਰ ਰਹੇ ਹਾਂ ਉਹ ਆਪਣੇ ਟਰੱਕ ਆਪਣੀ ਸਟਾਫ ਸਾਨੂੰ ਦੇ ਰਹੇ ਆ ਇੱਥੇ ਦੇਖੋ ਦਿਖਾ ਦੇ ਤੁਹਾਨੂੰ شكرا. ولا شيء يعني صرنا 5 أيام ولادهم طعنوا من البرد إذا ما نكمل نموت من البرد تبعنا ده طعمش يعني خالص. She has a disabled kid staying in this bed. She's saying my kids are sleeping on the floor with your blanket. You're able to put it under it and they can sleep there. She's saying I have kids without shoes, without blankets, without anything now. ਉਹ ਕਹਿੰਦੇ ਵੀ ਮੇਰਾ ਬੱਚਾ ਇੱਕ ਇੱਥੇ ਡਿਸੇਬਲਡ ਆ ਉਹ ਬੈੱਡ 'ਚ ਪਿਆ ਆ ਕੰਬਲ ਤੁਸੀਂ ਦੇਤੇ ਉਹਨਾਂ ਕੰਬਲ ਨਾਲ ਅਸੀਂ ਢੱਕ ਲੈਣਾ ਹੁਣ ਠੰਡ ਲੱਗਣੀ ਪਰ ਜਿਹੜੇ ਦੂਜੇ ਬੱਚੇ ਥੱਲੇ ਸੌਂਦੇ ਆ ਸੰਗ ਜੀ ਥੱਲੇ ਬਹੁਤ ਠੰਡ ਆ ਥੱਲੇ ਥੜਿਆ ਪਿਆ ਤੇ ਹੁਣ ਅਸੀਂ ਅੱਜ ਜਿਹੜੇ ਕੰਬਲ ਦੇ ਰਹੇ ਤੇ ਅਸੀਂ ਜਿਹੜੀ ਜਥੇਬੰਦੀ ਦਾ ਕੰਮ ਕਰਦੇ ਅਸੀਂ ਉਹਨੂੰ ਦੱਸਵਾਂ ਕਿ ਅਸੀਂ ਇੱਥੇ ਮੈਟਰਸ ਦੇਣ ਨੂੰ ਵੀ ਤਿਆਰ ਆ ਜਿਹੜੇ ਤੁਹਾਨੂੰ ਲਾਈਏ ਮੈਟਰਸ ਕਿਉਂਕਿ ਜਿਹੜੇ ਥੱਲੇ ਸੌਂ ਰਹੇ ਕੋਈ ਮਜਬੂਰੀ ਕਰਕੇ ਸੌਂ ਰਹੇ ਆ ਸੋ ਅਸੀਂ ਕਰ ਸਕਦੇ ਜੋ ਕੁਝ ਕਰ ਸਕਦੇ ਪਰ ਉਹ ਵਿਚਾਰੀ ਰੋਈ ਜਾਂਦੀ ਪਿੱਛੇ ਵੀ ਸਾਡਾ ਕਿੰਨਾ ਬੁਰਾ ਹਾਲ ਆ ਜੇ ਅਸੀਂ ਨਹੀਂ ਰਾਤ ਨੂੰ ਇੱਥੇ ਪਹੁੰਚਦੇ ਫਿਰ ਠੰਡ 'ਚ ਸੌਣਾ ਸੀ ਉਹਨਾਂ ਨੇ ਸੋ ਗੁਰੂ ਕਿਰਪਾ ਨਾਲ ਰੱਬ ਨੇ ਆਪੇ ਇੱਥੇ ਭੇਜ ਦਿੱਤਾ ਅਚਾਨਕ ਹੀ ਭੇਜ ਦਿੱਤਾ ਥੈਂਕ ਯੂ ਸੰਗਤ ਧੰਨਵਾਦ ਜੀ ਹੁਣ ਜਾ ਕੇ ਮਗਰੋਂ ਗੱਲ ਕਰਦੇ ਆ ਤੇ ਕਾਫੀ ਇੱਥੇ ਜਿੱਦਾਂ ਵੀ ਕਹਿ ਲਓ ਦੁੱਖ ਬਹੁਤ ਆ ਕਿੰਨਾ ਤੁਹਾਨੂੰ ਦੱਸ ਸਕਦੇ ਪਤਾ ਨਹੀਂ ਕਿੰਨੀਆਂ ਇੱਥੇ ਇੰਨੀਆਂ ਕਹਾਣੀਆਂ ਆ